Thank you.
आप
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਆਨੰਦਮਈ ਕੀਰਤਨ ਸਾਡੇ ਨਗਰ ਦੇ ਔਰ ਨੇੜੇ ਦੇ ਨਗਰ ਦੇ ਬੱਚਿਆਂ ਨੇ ਰਲ ਮਿਲ ਕੇ ਗੁਰੂ ਕਾ ਜਸ ਕੀਤਾ। ਸਤਿਗੁਰੂ ਮਿਹਰ ਭਰਿਆ ਹੱਥ ਰੱਖਣ, ਅੰਗ ਸੰਗ ਹੋ ਕੇ ਇਸੇ ਤਰ੍ਹਾਂ ਆਪਣੇ ਨਾਲ ਜੋੜੀ ਰੱਖਣ। ਰਾਗਾਂ ਦੇ ਵਿੱਚ ਬਹੁਤ ਹੀ ਸੋਹਣਾ ਬੱਚਿਆਂ ਨੇ ਆਨੰਦਮਈ ਕੀਰਤਨ ਕੀਤਾ, ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਕੋਲ ਭਾਈ ਸਾਹਿਬ ਭਾਈ ਸੁਵਿੰਦਰ ਸਿੰਘ ਜੀ ਨਾਨਕ ਚੱਕ ਵਾਲੇ, ਉਹ ਇੱਕ ਵਾਰ ਦੀ ਹਾਜ਼ਰੀ ਭਰਨਗੇ। ਉਸ ਉਪਰੰਤ ਅਗਲਾ ਬੱਚਿਆਂ ਦਾ ਜਥਾ ਔਰ ਉਸ ਉਪਰੰਤ ਭਾਈ ਪ੍ਰਭਦਿਆਲ ਸਿੰਘ ਜੀ ਉਹਨਾਂ ਦਾ ਜਥਾ ਪਹੁੰਚ ਰਿਹਾ। ਨਗਰ ਦੀ ਸੰਗਤ ਨੂੰ ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ, ਬੇਨਤੀ ਹੈ, ਜਲਦੀ ਤੋਂ ਜਲਦੀ ਗੁਰੂ ਦਰਬਾਰ ਦੇ ਵਿੱਚ ਪਹੁੰਚੋ, ਕਿਉਂਕਿ ਇੰਨੇ ਵੱਡੇ ਸਮਾਗਮਾਂ ਦਾ ਇੰਨੇ ਦਿਨ ਹੋ ਗਏ ਸੇਵਾਦਾਰਾਂ ਨੂੰ ਭੱਜਦਿਆਂ ਨੱਠਦਿਆਂ, ਅਤੇ ਆਪਾਂ ਸਮੇਂ ਸਿਰ ਹਾਜ਼ਰੀ ਨਾ ਭਰੀ ਅਤੇ ਫਿਰ ਉਹਨਾਂ ਦਾ ਹੌਸਲਾ ਜਿਹੜਾ ਨਾ ਉਹ ਨਹੀਂ ਰਹਿ ਜਾਂਦਾ। ਸੋ ਸਮੁੱਚੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਵੇਖੋ ਘਰ ਦੇ ਕੰਮ ਕਾਰ ਕਰਦੇ ਹੀ ਹਾਂ, ਪਰ ਅੱਜ ਸਮਾਂ ਮਿਲਿਆ, ਇਹ ਸਮਾਂ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਮਿਲਦਾ। ਹੋਰ ਧੰਦੇ ਧੰਧਾਰ ਕਰਨ ਦਾ ਸਮਾਂ ਇਨਸਾਨ ਨੂੰ ਮਿਲ ਜਾਂਦਾ। ਤੁਲਸੀਦਾਸ ਜੀ ਫਰਮਾਨ ਕਰਦੇ ਆ, ਸੁੱਤ ਦਾ ਰਾਜ ਲਕਸ਼ਮੀ ਪਾਪੀ ਕੇਪੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਸੁੱਤ ਹੁੰਦਾ ਪੁੱਤ।